लोग आर्थिक तौर से बड़ी वही मंदहाली जूझ रहे हैं। पंजाब दिन का लॉकडाउन हो चुका है, ये दरम्यान लोगों को रोटी का भी जोड़ा है उलाले पैन की हालत है। अजय दसा श्रोमणी गुरुद्वारा प्रबंधक कमेटी की अजे काम कर रही है जोड़े लोग भलाई के कामों वजू मने जाते तो पहला तो मैं बेनती करनी चाहना भी जो करोना की महामारी है ना ये बड़े बड़े लोग जो रब बने फिरते हैं जोड़े मुल्क खास करके अमेरिका वर्गे लोग और लोगों की भी धौन जी ना करोना ने नवा दी और उत्थे बड़ी वीड्डी आफत आई आ अमेरिका में। रही गल पंजाब की हिंदुस्तान की और इतें भी करोना की महामारी का जोड़ा प्रकोप चल रहा तो जितों तक श्रोमणी गुरद्वारा प्रबंधक कमेटी का संबंध आ मैं समझता कि जिनी शलाघा की जाए श्रोमणी गुरद्वारा प्रबंधक कमेटी की या होर सिख संस्थाव जिन्होंने इस औखे टाइम लंगर की सेवा करके अपन जाना जोखम पा के घर घर लंगर पहुँचाने का जो काम किया है तो मैं समझता कि श्रोमणी गुरद्वारा प्रबंधक कमेटी के हिस्से आया। जो भी कित आफत आई आ उदों ही श्रोमणी गुरद्वारा प्रबंधक कमेटी हमेशा ही मूरलियां सफा में हो के ते उस आफत जिहड़ी भी चीज़ की लोड़ सी दवाइया की राशन की जा लंगर की जा होर भी जिस किस तरह की मदद की लोड़ सी तो श्रोमणी गुरद्वारा प्रबंधक कमेटी का प्रबंध करती रही है। जितों तक आर्थिकता की गल आजाद हो गए लॉकडाउन अजे होर भी बढ़ सकता जिहो जे पंजाब के मुख्यमंत्री कैप्टन अमरिंदर सिंह ने सुझाव दिता भी होर वधा दिओ ते अजे पता नहीं कि किन्ना चिर चले मैनूं तां लगता है भी थोड़ा लंबी बीमारी का प्रकोप आ। तो पंजाब के जोड़े लोग रोज़ कमाते सी रोज़ खाते सीगे खास करके थले वाली जी श्रेणी सी और उहदा बड़ा मंदा हाल आ और सरकार ने ठीक है राशन दीआं गल्लां करदे आ पर कांग्रेस के लोग जोड़े से उन्हें अपने चिहत्या तक लंगर जोड़ा वंडिया श्रोमणी कमेटी ने यह नहीं किया उन्हें ना कोई आधार कार्ड वेख्या है ना कोई किसी का नीला कार्ड वेख्या ना पीला वेख्या सब नूं लंगर का प्रबंध किया। लेकिन ये तो जिदे को कार्ड हैगे तो वह श्रोमणी अकाली दल संबंध रखता या दूसरिया पार्टियां किसी ने रखता उन्होंने लोगों नीवे पद्धर से लंगर जरा नहीं अपना राशन नहीं दिता बड़ा अफसोस इस गल का और शराब के ठेके खोले जा रहे हैं जोड़ा अफसोस आ सब तो वही गल जिन्हों पी के लोगों ने लड़ाइया होनी ने परिवारों के परिवार जोड़े आ उन्होंने खिलाफ पैना उन्होंने खोलन दिया गल्लां तां अज कैप्टन साहब करते हैं लेकिन यह नहीं फैसला करते कि जितों रूह की खुराक मिलनी है वह गुरद्वारे साहबान भी खोले जाए भावे किसी छत दे भी खोले जाए डिस्टेंसिंग रखी जाए अहनिया डिस्टेंस नहीं रखनी चाहिए रखनी चाहिए आ मूँह के उत्ते पाक रखना चाहिए है जरा मूँह बन के भी रखना चाहिए डिस्टेंस भी रखना चाहिए क्योंकि बीमारी ऐसी है छूट की बीमारी है। लेकिन मैं ये गल कहनी चाहना है कि नाल दी नाल पंजाब गौरमेंट जिहड़ी आ ना एक तो गुरद्वारे साहबान भी सारे खुले तो दूसरी जिहड़ी दुकाना खोलन की गल जां थल्ले वाले कारोबार खोलन की गल वो भी तरतीब नाल उन्हां नूं खोलने चाहिए आ नहीं तो यह ना होवे कि करोना नाल तो शायद घट मौतां होण शायद भुखे रह रहे कि लोगों दीआं मौतां जा रहीआं होण थल्ले वाला वर्ग एक जिहड़ा विचकारला वर्ग आ ना जिहड़ी मिडल क्लास आ थले वाले अजे कुछ ना कुछ मिल जाता होगा तो उपर वाले जोड़े आना को वैसे बड़ा कुछ आ एक जी विचकारली मिडल क्लास है सब तो ज्यादा वो इस वे पिस रही है उन्होंने ना तो कोई सहूलत ना उन्होंने कोई राशन है ना उन्होंने कोई काम कार है और वो एक बहुत वही मैं समझदा जी उन्होंने भी समस्या आई है और राशन वंडन लग्या मैं समझदा है कि भिन्न भेद जरा सरकार नहीं करना चाहिए। अच्छा भाई साहब एक जानकारी चाहिए जेडे हजूर साहब को यात्री लिया उन्होंने राधा स्वामिया के डेरे ये चलो मैं इस गल के भी हक च नहीं गा भी मतलब उन्होंने उत्थे नहीं रखना चाहिए सरकार को अपने प्रबंध जोड़े वो करने चाहिए सके जे को गुरद्वार दरावान या होर हस्पताल या होर भी कई थावं ऐसा ही उत्थे उन्होंने रखा जा सकता सगा क्योंकि कई बार जोड़े सिंह उतो आए ने श्रद्धा तो सत्कार आखते गुरु ग्रंथ साहब से कई बार उन्होंने रौला भी उत्थे पाया सामने ना रखे तो जोड़े उधरों यात्रू आए उन्होंने सारे का प्रबंध भी ठीक तरह सरकार ने नहीं किया जिमें लाइक डेड कैदियावानू जो रख्या गया मैं पता मैं तो बड़िया जेलों कटिया ने
ਜੋਧਪੁਰ ਦੀ ਜੇਲ੍ਹ ਕੱਟੀ ਜੀ, ਜੇਲ੍ਹਾਂ ਗਿਣ ਲੱਗੀ ਤਾਂ ਮੇਰੇ ਖਿਆਲ ਆ ਮੈਂ ਗਿਣ ਲੱਗਾ ਤਾਂ ਬਹੁਤ ਲੰਬਾ ਇੱਕ ਮਤਲਬ ਪੇਲ ਹੋ ਜੂ। ਸੋ ਉਹਨਾਂ ਨੂੰ ਕੈਦੀਆਂ ਦੀ ਤਰ੍ਹਾਂ ਔਰ ਅੰਦਰ ਜੀ ਜਿਸ ਤਰ੍ਹਾਂ ਇੱਕ ਬਾਰਕ ਦੇ ਵਿੱਚ ਉੱਥੇ ਧੱਕਾ ਮਾਰ ਕੇ ਅਤੇ ਮਗਰੋਂ ਜਿੰਦਰਾ ਬੰਦ ਕਰ, ਇਸ ਤਰ੍ਹਾਂ ਉਹਨਾਂ ਨੂੰ ਬੰਦ ਕਰਕੇ ਅਤੇ ਅਜੇ ਹੀ ਹਾਲਾਤ ਬਣੇ ਸੀ, ਵੀਡੀਓ ਵਾਇਰਲ ਹੋਈਆਂ ਸੀ। ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਉਹਨਾਂ ਦਾ ਪ੍ਰਾਪਰ ਜਿਹੜਾ ਨਾ ਸਾਰਾ ਟ੍ਰੀਟਮੈਂਟ ਮੈਡੀਕਲ, ਉਹਨਾਂ ਦੇ ਆਪਣੇ ਜਿਹੜਾ ਰਹਿਣ ਸਹਿਣ ਖਾਣ ਪੀਣ ਇਹ ਸਾਰੇ ਦਾ ਪ੍ਰਬੰਧ ਪਹਿਲਾਂ ਕਰਕੇ ਅਤੇ ਫਿਰ ਸਰਕਾਰ ਨੂੰ ਉੱਥੇ ਬੁਲਾਉਣਾ ਚਾਹੀਦਾ। ਹੁਣ ਵੀ ਜਿਹੜੇ ਬਾਹਰੋਂ ਆ ਰਹੇ ਨੇ, ਇੱਕ ਜਿਹੜੀ ਮੈਂ ਗੱਲ ਕਹਿਣੀ ਚਾਹੁੰਦੀ, ਜਿਹੜੇ ਬਾਹਰਲੇ ਮੁਲਕਾਂ ਵਿੱਚੋਂ ਹੁਣ ਇੱਥੋਂ ਕਨੇਡਾ ਅਮੈਰੀਕਾ ਜਾਂ ਇੰਗਲੈਂਡ ਤੋਂ ਸੰਗਤ ਆਉਣੀ ਚਾਹੁੰਦੀ ਆ, ਵੈਲਕਮ ਆ, ਕਿਉਂਕਿ ਉਹਨਾਂ ਦਾ ਦੇਸ਼ ਆ, ਉਹਨਾਂ ਨੂੰ ਆਉਣ ਦਾ ਹੱਕ ਹੈ। ਲੇਕਿਨ ਸਰਕਾਰ ਉਹਨਾਂ ਸਾਰਿਆਂ ਦਾ ਪਹਿਲਾਂ ਪ੍ਰਬੰਧ ਕਰਕੇ ਔਰ ਉਹਨਾਂ ਦੇ ਟੈਸਟਿੰਗ ਦਾ ਪ੍ਰਬੰਧ ਕਰਕੇ, ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਕਰਕੇ, ਉਹਨਾਂ ਦੇ ਖਾਣੇ ਦਾ ਪ੍ਰਬੰਧ ਕਰਕੇ, ਅਤੇ ਫਿਰ ਉਹਨਾਂ ਸਾਰੀ ਸੰਗਤ ਨੂੰ ਉੱਧਰੋਂ ਆਉਣਾ ਜਿਹੜਾ ਹੈ, ਉਹਨਾਂ ਨੂੰ ਲਿਆਉਣ, ਉਹ ਆਉਣ ਆਪਦੇ ਘਰ 'ਚ। ਸਾਨੂੰ ਇਸ ਗੱਲ ਦਾ ਨਿਗਾ, ਪਰ ਪ੍ਰਬੰਧ ਸਾਰੇ ਜਿਹੜੇ ਆ ਉਹ ਮੁਕੰਮਲ ਪਹਿਲਾਂ। ਸਰਕਾਰ ਤਾਂ ਕਹਿੰਦੀ ਹੋਟਲਾਂ 'ਚ ਠਹਿਰੋ ਅਤੇ ਕਿਰਾਏ ਭਾੜੇ ਦੀ ਆਮਦਨ 'ਚੋਂ ਖਰਚਾ ਜਿਹੜਾ ਹੋਟਲਾਂ ਦਾ ਵੀ ਉਹਨਾਂ ਨੂੰ ਦੇਣਾ ਪਊਗਾ ਜਿਹੜੇ ਵਿਦੇਸ਼ਾਂ ਤੋਂ ਆਉਣ। ਦੇਖੋ, ਇੱਕ ਤਾਂ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਆ ਏਅਰ ਫਲਾਈਟ ਜਿਹੜੀਆਂ ਆ ਰਹੀਆਂ ਨੇ ਨਾ, ਜਿਹੜੇ ਟਿਕਟਾਂ ਬੁੱਕ ਕਰਦੇ ਆ, ਔਰ ਉਹ ਬਹੁਤ ਵੱਡਾ ਖਰਚਾ ਜਿਹੜਾ ਹੈ ਇੱਧਰੋਂ ਜਾਣ ਵਾਲਿਆਂ ਤੋਂ ਵੀ ਲੈ ਰਹੇ ਆ, ਅਤੇ ਜਿਹੜੇ ਉੱਧਰੋਂ ਆ ਰਹੇ ਆ ਉਹਨਾਂ ਤੋਂ ਵੀ ਬਹੁਤ ਵੱਡਾ ਖਰਚਾ ਜਿਹੜਾ ਹੈ ਉਹ ਏਅਰਲਾਈਨਾਂ ਜਿਹੜੀਆਂ ਲੈ ਰਹੀਆਂ। ਕਿਉਂਕਿ ਅਸੀਂ ਸਪੈਸ਼ਲ, ਉਹ ਕਹਿੰਦੇ ਆ ਕਿ ਤੁਸੀਂ ਫਲਾਈਟਾਂ ਤੁਹਾਡੀ ਸਪੈਸ਼ਲ ਲੈ ਰਹੇ ਹਾਂ, ਫਿਰ ਜਿਹੜੇ ਕੁਆਰੰਟੀਨ ਕਰਨਾ ਉਹਨਾਂ ਨੂੰ, ਉਹਨਾਂ ਦਾ ਖਰਚਾ ਵੀ ਉਹਨੂੰ ਆਉਂਦੇ 14 ਦਿਨ ਦਾ। ਤੁਸੀਂ ਚਲੋ, ਜਿਹੜੇ ਉੱਧਰ ਜਿਹੜੇ ਲੋਕ ਜਾਣੇ ਨੇ, ਜਿਹੜੇ ਇੰਡੀਆ 'ਚੋਂ ਜਾਣੇ, ਕਨੇਡਾ ਅਮੈਰੀਕਾ ਜਾਂ ਇੰਗਲੈਂਡ ਜਾਣੇ ਆ, ਔਰ ਮੈਂ ਸਮਝਦਾ ਇਹ ਵੀ ਬੜੀ ਵੱਡੀ ਬੇਇਨਸਾਫੀ ਆ, ਅਤੇ ਜਿਹੜੇ ਉੱਧਰੋਂ ਆਉਣੇ ਉਹਨਾਂ ਦਾ ਖਰਚਾ ਜਿਹੜਾ ਹੈ ਉਹ ਡਬਲ ਉਹਨਾਂ ਤੋਂ ਲੈ ਕੇ ਅਤੇ ਲਿਆ ਜਾ ਰਿਹਾ। ਜਿਹੜੇ 13-14 ਦਿਨ ਰਹਿਣਾ ਉਹਨਾਂ ਨੇ ਸਾਈਡ 'ਤੇ ਰਹਿਣਾ, ਉਹਨਾਂ ਦਾ ਖਰਚਾ ਵੀ ਉਹਨਾਂ ਨੂੰ ਕਹਿੰਦਾ ਤੁਸੀਂ ਚੱਲੋ। ਮੈਂ ਸਮਝਦਾ ਸਰਕਾਰ ਨੂੰ, ਜਿਹੜੇ ਹੋਟਲ ਨੇ ਨਾ ਆ ਵੱਡੇ ਵੱਡੇ ਹੋਟਲ, ਇਹਨਾਂ ਨੂੰ ਉਹਨਾਂ ਨੂੰ ਇਹ ਕਰਕੇ ਆਪਣੇ ਵਹਿ ਕਰਕੇ ਇਹਨਾਂ ਨੂੰ ਇਹਨਾਂ ਨਾਲ ਸੰਪਰਕ ਕਰਕੇ ਔਰ ਇਹਨਾਂ ਹੋਟਲਾਂ ਦੇ ਵਿੱਚ ਉਹਨਾਂ ਨੂੰ ਖੜਾਉਣਾ ਚਾਹੀਦਾ। ਇਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਸਾਰਾ ਜਿਹੜਾ ਉਹ ਸਰਕਾਰਾਂ ਨੂੰ ਕਰਨਾ ਚਾਹੀਦਾ ਹੈ। ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਇਹ ਸਾਰੇ ਪ੍ਰਬੰਧ ਕਰਨ ਲਈ ਅਤੇ ਉਹਨਾਂ ਦੀ ਸਾਰੀ ਮੈਡੀਕਲ ਦੀ ਸਹੂਲਤ। ਸਰਕਾਰਾਂ ਨੂੰ ਮਦਦ ਕਰਨੀ ਚਾਹੀਦੀ ਆ, ਇੱਥੇ ਉਲਟੀਆਂ ਸਰਕਾਰਾਂ ਆਪਣਾ ਫੰਡ ਖੋਲ੍ਹ ਕੇ ਬੈਠੀ, ਸਾਡੀ ਮਦਦ ਕਰੋ, ਆਪਣੇ ਸਾਡੇ ਰਾਹਤ ਫੰਡਾਂ ਦੇ ਵਿੱਚ ਜਿਹੜਾ ਆਪਣਾ ਯੋਗਦਾਨ। ਵੇਖੋ, ਇੱਕ ਦੋ ਗੱਲਾਂ ਇਹਨਾਂ ਨੇ ਬੜੀਆਂ ਮਾੜੀਆਂ ਕੀਤੀਆਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ। ਇੱਕ ਤਾਂ ਡੀਜ਼ਲ ਅਤੇ ਪੈਟਰੋਲ ਵਧਾ ਤਾ, ਜਿੱਥੇ ਡੀਜ਼ਲ ਅਤੇ ਪੈਟਰੋਲ ਨਿਕਲਦਾ ਨਾ ਉੱਥੇ ਪੈਟਰੋਲ ਇੰਨਾ ਸਸਤਾ ਹੋਇਆ ਹੈ। ਜੇ ਕੁੱਲ ਸਾਰੇ ਵੀ ਲਾ ਲੈਣ ਨਾ ਆਪਣੇ ਇਹਦੇ ਟੈਕਸ ਟੁਕਸ ਵੀ ਲਾ ਲੈਣ, ਤਾਂ ਮੇਰੇ ਖਿਆਲ 30-35 ਰੁਪਈਏ ਤੋਂ ਵੱਧ ਲੀਟਰ ਇੱਥੇ ਤੇਲ ਜਿਹੜਾ ਨਾ ਡੀਜ਼ਲ ਅਤੇ ਪੈਟਰੋਲ ਨਹੀਂ ਹੋ ਸਕਦਾ। ਲੇਕਿਨ ਇਹਨਾਂ ਨੇ 2-2 ਰੁਪਈਏ ਹੋਰ ਵਧਾ ਤਾ। ਅਫਸੋਸ ਇਸ ਗੱਲ ਦਾ ਹੈ ਕਿ ਸਰਕਾਰ ਦੇਣ ਦੀ ਬਜਾਏ ਸਗੋਂ ਜੇਬਾਂ 'ਚੋਂ ਕੱਢ ਰਹੀ ਆ ਲੋਕਾਂ ਦੀਆਂ ਵਿੱਚੋਂ। ਲੋਕ ਤਾਂ ਅੱਗੇ ਤੰਗ ਨੇ, ਕਾਰੋਬਾਰ ਤਾਂ ਕੋਈ ਹੈ ਨਹੀਂ ਗਾ, ਅਤੇ ਸਗੋਂ ਉਲਟਾ ਸਰਕਾਰ ਲੋਕਾਂ ਦੀਆਂ ਜੇਬਾਂ 'ਚੋਂ ਇਹ ਹੋਰ ਪੈਸੇ ਕੱਢਣ ਵਾਸਤੇ ਜਾ ਰਹੀ ਆ। ਮਹਿੰਗਾਈ ਵਰਗੀ ਜੇ ਰਾਸ਼ਨ ਵਾਲਿਆਂ ਤੋਂ ਉਹਨਾਂ ਨੇ ਰੇਟ ਵਧਾ ਤੇ ਆ, ਅੱਜ ਦੀਆਂ ਕਰਿਆਨੇ ਦੀਆਂ ਦੁਕਾਨਾਂ ਨੇ ਉਹਨਾਂ ਰੇਟ ਵਧਾ ਦਿੱਤੇ ਆ, ਔਰ ਕੋਈ ਕੰਟਰੋਲ ਨਹੀਂ ਗਾ। ਔਰ ਇਹ ਸਾਰੇ ਦਾ ਮੈਂ ਸਮਝਦਾ ਹੈ ਕਿ ਬੋਝ ਜਿਹੜਾ ਨਾ ਸਰਕਾਰਾਂ ਨੂੰ ਚੁੱਕਣਾ ਚਾਹੀਦਾ ਹੈ, ਉਲਟਾ ਇਹ ਬੋਝ ਜਿਹੜਾ ਹੈ ਲੋਕਾਂ 'ਤੇ ਪੈ। ਇੱਕ ਲੋਕ ਮੰਗ ਕਰ ਰਹੇ ਨੇ ਕਿ ਜਦੋਂ ਦਾ ਬੰਦ ਹੋਏ ਤਾਲਾਬੰਦੀ ਚੱਲ ਰਹੀ ਹੈ, ਬਿਜਲੀ ਦੇ ਬਿੱਲ ਮਾਫ਼ ਕੀਤੇ ਜਾਣ, ਪੰਜਾਬ ਸਰਕਾਰ ਦੇ ਵਾਸਤੇ ਕੋਈ ਧਿਆਨ ਨਹੀਂ ਦੇ। ਦੇਖੋ, ਮੈਂ ਕੱਲ੍ਹ ਆਪਦਾ ਬਿਜਲੀ ਦਾ ਬਿੱਲ ਕਤਾਰਿਆ ਕਰਦਾ, ਅਤੇ ਇਹ ਕਹਿੰਦੇ ਸੀ ਵੀ ਬਿੱਲ ਤੁਸੀਂ ਨਾ ਤਾਰੋ, ਬਿਜਲੀ ਦੇ ਜਿਹੜੇ ਲੋਕਡਾਊਨ ਦੇ ਵਿੱਚ ਨਹੀਂ ਤਾਰ ਸਕਦੇ, ਜੇ ਲੈ ਵੀ ਜਾਣਗੇ ਤਾਂ ਤੁਹਾਨੂੰ ਉਹਦਾ ਜਿਹੜਾ ਉਹ ਪਾਉਂਦੇ ਆ ਨਾ ਉਹਦੇ ਉੱਤੇ ਲੇਟ ਫੀਸ ਪਾਉਂਦੇ ਆ, ਉਹ ਨਹੀਂ ਪਾਵਾਂਗੇ। ਲੇਕਿਨ ਕੱਲ੍ਹ ਉਹਨਾਂ ਨੇ ਪਾ ਕੇ ਥੱਤੂ, ਅਤੇ ਫਿਰ ਉਹ ਬਿੱਲ ਲਿਆ ਹੈ ਜਿਹੜਾ ਬਿਜਲੀ ਦੇ। ਤੁਸੀਂ ਸਮਝੋ ਪੰਜਾਬ ਸਰਕਾਰ ਇਸ ਲੋਕਡਾਊਨ 'ਚ ਪਾਸ ਹੋਈ ਹੈ ਤਾਂ ਫਿਰ? ਦੇਖੋ, ਮੈਂ ਤਾਂ ਇਹ ਸਮਝਦਾ ਹੈ ਕਿ ਪਹਿਲਾਂ ਤਾਂ ਜੋ ਇਹਨਾਂ ਨੇ ਵੇਲੇ ਨਾਲ ਲਾਇਆ ਸੀ ਨਾ ਕਰਫਿਊ, ਉਹ ਤਾਂ ਗੱਲ ਚੰਗੀ ਸੀਗੀ। ਲੇਕਿਨ ਕਰਫਿਊ ਤੋਂ ਬਾਅਦ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਦੇਣੀਆਂ ਸੀ ਉਹਦੇ ਸਰਕਾਰ ਟੋਟਲ ਤੌਰ 'ਤੇ ਫੇਲ ਹੋ ਗਈ ਆ। ਦੇਖੋ, ਉਹਨਾਂ ਨੇ ਇਹ ਮਗਰੋਂ ਪ੍ਰਬੰਧ ਨਹੀਂ ਕੀਤੇ ਮੈਡੀਸਨ ਦੇ। ਆ ਦੇਖੋ, ਹਸਪਤਾਲਾਂ ਦੇ ਵਿੱਚ ਜਾ ਕੇ ਦੇਖੋ, ਜਿਹੜੇ ਉੱਥੇ ਬੰਦੇ ਆ ਰੋਲ ਡਏ, ਉਹਨਾਂ ਦੀ ਅੰਦਰੋਂ ਵੀਡੀਓ ਆਉਣ ਡਈਆਂ, ਕਿਸੇ ਨੂੰ ਖਾਣਾ ਨਹੀਂ ਚੰਗਾ ਮਿਲਦਾ, ਕਿਸੇ ਨੂੰ ਦਵਾਈ ਨਹੀਂ ਚੰਗੀ ਮਿਲਦੀ। ਸੋ ਜਿਹੜਾ ਪਹਿਲਾ ਲੋਕਡਾਊਨ ਸ਼ੁਰੂ ਜਿਹਨੇ ਕਰ ਦਿੱਤਾ ਸੀ ਉਹ ਗੱਲ ਚੰਗੀ ਸੀ, ਪਰ ਉਹਦੇ ਵਾਸਤੇ ਸਹੂਲਤਾਂ ਜਿਹੜੀਆਂ ਲੋਕਾਂ ਦੇਣੀਆਂ ਸੀ, ਮੈਡੀਸਨ ਦੀਆਂ ਦੇਣੀਆਂ ਸੀ, ਹਸਪਤਾਲਾਂ 'ਚ ਦੇਣੀਆਂ ਸੀ, ਉਹ ਸਹੂਲਤਾਂ ਨਹੀਂ ਸਰਕਾਰ ਦੇ ਸਕੀ, ਨਾ ਰਾਸ਼ਨ ਸਹੀ ਪਿੰਡਾਂ ਦੇ ਵਿੱਚ ਬਣ ਸਕੀ ਹੈ। ਔਰ ਮੈਂ ਸਮਝਦਾ ਹਾਂ ਕਿ ਇਹ ਬੜੀ ਵੱਡੀ ਬੇਇਨਸਾਫੀ ਹੋਈ ਆ। ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਜਿਹੜਾ ਰਾਸ਼ਨ ਇਹਨਾਂ ਕੋਲ ਆਇਆ ਹੈ ਸੈਂਟਰ ਵਾਲਿਆਂ ਦੇ ਆ ਗਿਆ, ਇਹਾਂ ਦੇ ਰਾਸ਼ਨ ਥੋੜ੍ਹਾ ਆਇਆ, ਜਿਹੜਾ ਰਾਸ਼ਨ ਇਹਨਾਂ ਕੋਲ ਆਇਆ ਉਹ ਤਾਂ ਵੰਡਣ ਨੂੰ, ਇੱਕ ਤੋੜੇ ਨੂੰ 3-3 ਥਾਂ 'ਤੇ ਕਰਕੇ ਵੰਡਣ ਦੇ। ਅਫਸੋਸ ਲੋੜਾ ਆਇਆ ਇਸ ਗੱਲ ਦਾ ਵੀ ਤੁਹਾਨੂੰ ਆ ਗਿਆ ਇੱਕ ਬੰਦੇ ਨੂੰ ਦੇਣ ਵਾਸਤੇ ਥੋੜ੍ਹਾ, ਉਹਨੂੰ ਤੁਸੀਂ ਵੰਡ ਦਿਓ, ਔਰ ਉਹਦੀ ਕੀ ਪਾ ਪੱਖਪਾਤ ਜਿਹੜਾ ਹੋ ਰਿਹਾ।